पंजाब मार मकांदे। इस पापी ने एक बैद बुलाया, ध्यान सौ डोगरे ने उहदा बाहरों बूहा बंद किया होया। वैद नूं जाके कहिंदा ने कोई दवाई नहीं देनी, मेरा हुक्म है, तू बाहर जाके कह दे भी कमर पूरा हो गया। बाहर आके उन्हें नैणा दे विचों नकली आंसू सिट्टे, आके कह लग्या खालसा जी भाणा बरत चुकिया। जदों जलाद ध्यान सौ डोगरे ने कमर नौ निहाल सिंह नूं मारता, उस तो बाद उन्हें एक चाल होर खेडी। सरदार शेर सिंह नूं हुक्मनामा भेजता भी कमर जी पूरे हो गए, क्योंकि राज दा भी हकदार सी। इन्हें चंडाल ने चंद कौर नूं मारिया, इस चंडाल ने बीबी नानकी नूं मारिया। बीबी नानकी दे शिकवे दे विच बच्चा सी कमर निहाल, नौ निहाल सिंह दा बेटा, वह भी इस जलाद ने खत्म करवाया। इत्थे इन्हां डोगरियां नूं अजे सबर नहीं आया। 18 जनवरी 1841 कोहे नूर हीरा छड के सरदार गुलाब सिंह ने लाहौर का खजाना लुटिया। सारे दी सारे जिहड़ी माया सी खजाने अंदर उहनूं लुट के लाहौर लै गया। इन्हां पापियां ने अंग्रेजां दे नाल संधि कीती, अंग्रेजां दे नाल रल मिल के इन्हां जलादां ने जुल्म ढाउणे शुरू करते। इन्हां ने कमर कश्मीरा सिंह नूं कतल करवाया। इन्हां दे जुल्म मैं सारे जिन्ने कीते ने मेरी जबान कथन नहीं कर सकती। अगे की होया, जदों सारे पासे जिहड़ी सिख फौज सी, जिहड़े बहादुर योधे सन, वह लड़ी जांदे सन, पर अंग्रेजां ने एक साल दित्ती इन्हां नूं। जदों सरदार गुलाब सिंह ने एक साल दित्ती, उह इह सी भी जिहड़े लड़ाके बहादुर योधे है ना सिख राज च, उन्हां तों हथियार खोह के उन्हां नूं वापस घल दिओ। जिस वेले सिख फौजां दे बहादुर योधिआं ने आके इन्हां जालमां नूं सोधा लाया, फिर पंजाब दा वजीर ना कोई बणे। डरदा, क्योंकि जिहड़ा गदार सामणे आउंदा सी उहदा कीर्तन सोला नाल दी नाल पढ़िया जांदा सी। फिर इन्हां ने अंग्रेजां नाल संधि कीती। दो ब्राह्मण उठे, सरदार तेजा सिंह ते लाल सिंह। उन्होंने कहा भी आपां फौज आ जिहड़ी उन्हां लड़ावांगे इहो जिहे तरीके नाल अंग्रेजां तों मरवा देंगे, जिहड़े रह गए होंदे हथियार खोह के वापस कर देंगे। गुरसिखो, चार जंगा लड़ियां, चार। पहली जंग अंग्रेजां दी ते गुरसिखां दी मुद्दकी दे मैदान च होई फिरोजपुर कोले, आलीवाल दूसरी, तीसरी बद्दोवाल ते एक भरोवाल, चार जंगा हो गया। जदों चार जंगा दे विच प्यारा खालसा हरदा दिसिया, महाराणी जिंद कौर सोचदी आ भी कौण है जिहड़ा इस वेले सिख राज की बागडोर नूं संभाल ले, कौण है जिहड़ा गुरु कलगीधर पातशाह की पग नूं उच्ची रखे, उन्हां दी शान नूं बरकरार रखे, कौन बहादुर योधा जिहड़ा इस वेले सिखां नूं सामले। उहदी नज़र सारे बहादुरां ते पई, पर फिर नज़र कौन आया? नज़र आया पंजाब दा हीरा, शेरे पंजाब दे तख्त दी किशान। ਉਹ ਸੀ ਸਿੱਧੂ ਸਰਦਾਰ, ਜਗਰਾਵਾਂ ਕੋਲੇ ਪਿੰਡ ਹੈ ਕੌਂਕੇ, ਉੱਥੋਂ ਦਾ ਜੱਦੀ ਪੁਸ਼ਤੀ ਸਰਦਾਰ ਸਰਦਾਰ ਸ਼ਾਮ ਸਿੰਘ ਅਟਾਰੀ। ਉਹਦੇ ਨਾਂ ਤੇ ਮਹਾਰਾਣੀ ਜਿੰਦ ਕੌਰ ਨੇ ਇੱਕ ਚਿੱਠੀ ਲਿਖੀ। ਕੀ ਆਖਿਆ? ਸਰਦਾਰਾ, ਜੇ ਤੂੰ ਅੱਜ ਨਾ ਆਇਆ ਤਾਂ ਖਾਲਸੇ ਦੀ ਜਿਹੜੀ ਸ਼ਾਨ ਹੈ ਉਹ ਮਿੱਟੀ ਦੇ ਵਿੱਚ ਰੁਲਦੀ ਹੈ। ਸਰਦਾਰਾ, ਜੇ ਤੂੰ ਨਾ ਆਇਆ, ਉਹ ਬਹਾਦਰ ਜੋਧਿਆ ਜੇ ਤੂੰ ਨਾ ਆਇਆ ਤਾਂ ਕਲਗੀਧਰ ਪਾਤਸ਼ਾਹ ਦੇ ਪਾਏ ਪੂਰਨੇ ਖਤਮ ਹੁੰਦੇ ਜਾਂਦੇ ਆ, ਸ਼ੇਰੇ ਪੰਜਾਬ ਦੀ ਕੁਰਬਾਨੀ ਮਿੱਟੀ ਦੇ ਵਿੱਚ ਮਿਲਦੀ ਹੈ। ਗੁਰਮੁਖੋ, ਚਿੱਠੀ ਨਹੀਂ ਸੀ, ਇੱਕ ਲਹੂ ਦੇ ਖੂਨ ਦੇ ਹੰਝੂ ਸਨ। ਉਹ ਚਿੱਠੀ ਇੱਕ ਗੁਰਸਿੱਖ ਦੇ ਹੱਥ ਦੇ ਵਿੱਚ ਫੜਾਈ, ਉਹ ਟਾਰੀ ਪਹੁੰਚਿਆ। ਇਸ ਵੇਲੇ ਸ਼ੇਰੇ ਪੰਜਾਬ ਦਾ ਜਿਹੜਾ ਇਹ ਸੀ ਨਾ ਜਰਨਲ ਸਰਦਾਰ ਸ਼ਾਮ ਸਿੰਘ ਅਟਾਰੀ, ਇਹਦੀ ਉਮਰ 83 ਸਾਲ ਦੀ ਸੀ।
उहदे मुख दे उत्ते चिट्टा दाड़ा चिट्टे वस्त्र। जदों उहनूं खालसे ने जाके गुरफते बुलाई, उहने जल पाणी छका के कोल बिठाया, उह कहण लग्या खालसा जी कैसे आए हो? उह कहिंदे जी लाहौर दरबार दी चिट्ठी लै के आया। जदों लाहौर दरबार दी चिट्ठी सुनी ना, जिहड़ा उह चिट्ठी फड़ाउण वाला सी उहदी धड़कण बहुत तेज। सरदार शाम सिंह कहिंदा सुणा, घबराउंदा क्यों है? लो सुणो, हुण लिखी महाराणी जिंदां दी चिट्ठी। पढ़दा खालसा, सुणदा सरदार शाम सिंह अटारी, शब्द अमली सीने दे विच शेक भला विहे इउं करदी जांदी सी। ਮਾਲਕ ਤੁਰ ਲੋਕੀ ਦੇ ਪਹਿਲਾਂ ਗੁਰ ਨਾਨਕ ਨੂੰ ਧਿਆਵੇ, ਲੈ ਕਾਗਜ਼ ਦਾ ਟੁਕੜਾ ਉੱਤੇ ਹਰਫ ਹਕੀਕੀ ਪਾਵੇ। ਮੇਰੀ ਨਰ ਫਾਗਣ ਦੀ ਕਿਸਮਤ ਰੁੱਸੀ ਬਣੀ ਬਹਾਨਾ, ਰੱਖ ਸ਼ਾਨ ਖਾਲਸੇ ਦੀ ਲਿਖਿਆ ਜਿੰਦ ਕਾਰ ਪਰਵਾਨਾ। ਚਾਰ ਯੁੱਧਾਂ ਦੇ ਕਰ ਪੰਥ ਖਾਲਸਾ ਹਰ ਗਿਆ, ਬੈਰੀ ਦੇ ਜ਼ੁਲਮਾਂ ਦਾ ਪਿਆਲਾ ਉਸਰ ਨਕੋਨਕ ਭਰ ਗਿਆ। ਆਓ ਜੋ ਚੁੱਕ ਚੁੱਕ ਵਹਿੰਦੇ ਸੀ ਬੈਰੀ ਬਣਿਆ ਚੁੰਡ ਬਗਾਨਾ, ਹੋ ਰੱਖ ਸ਼ਾਨ ਖਾਲਸੇ ਦੀ ਲਿਖਿਆ ਜਿੰਦ ਕੌਰ ਪਰਵਾਨਾ। ਅੱਜ ਸ਼ੇਰ ਦਲੇਰ ਦੀਆਂ ਜ਼ਾਲਮ ਪੈੜ ਚੁੱਕੀਆਂ ਚਾਹੁੰਦੇ, ਉਹ ਲੂਣ ਹਰਾਮੀ ਬੇ ਸਿੱਕਾ ਆਪਣਾ ਫਿਰ ਨ ਜਮਾਉਂਦੇ। ਕੂਏ ਵਿੱਚ ਸੁੱਟੀਆਂ ਵੇ ਪਈਆਂ ਸੋਹਾ ਨੀਚ ਸਤਾਨਾ, ਹੋ ਰੱਖ ਸ਼ਾਨ ਖਾਲਸੇ ਦੀ ਲਿਖੀ ਜਿੰਦ ਕੌਰ ਪਰਵਾਨਾ। ਕੋਈ ਬਾ ਚੱਲੇ ਨਾ ਸਿੰਘ ਲਾਏ ਜੋਰ ਬਥੇਰੇ, ਸਭ ਰਸਤੇ ਬੰਦ ਪਏ ਪੈ ਗਏ ਚਾਰ ਚੁਫੇਰੋ ਘੇਰੇ। ਫਿਰ ਵਰਨ ਖਾਲਸੇ ਤੇ ਮੁੜ ਵਰਨ ਖਾਲਸੇ ਤੇ, ਜੋ ਸਿੱਖ ਰਾਜ ਦੀਆਂ ਕਿਰਪਾਨਾ, ਰੱਖ ਸ਼ਾਨ ਖਾਲਸੇ ਦੀ ਲਿਖਿਆ ਜਿੰਦ ਕੌਰ ਪਰਵਾਨਾ। ਤੇਜਾ ਸਿੰਘ ਦੁਸ਼ਮਣ ਨੇ ਕੀਤੀ ਪੁੱਜ ਕੇ ਅਤੀ ਗਦਾਰੀ, ਉਹ ਬਿਕਿਆ ਜ਼ਾਲਮ ਨੂੰ ਲੈ ਕੇ ਸੰਘ ਰਸਾਲਾ ਪਾਰੀ। ਲੈ ਸੰਘ ਗਲਾਪੇ ਨੂੰ ਬੈਰੀ ਬਣਿਆ ਅਤੀ ਤਿਆਨਾ, ਰੱਖ ਸ਼ਾਨ ਖਾਲਸੇ ਦੀ ਲਿਖਿਆ ਜਿੰਦ ਕੌਰ ਪਰਵਾਨਾ। ਫਲਾਂਬੀ ਨਕਲੀ ਨੇ ਸੁਣਿਆ ਨਕਲੀ ਰੌਂਦ ਬਣਾਉਂਦਾ, ਉਹ ਨਾ ਮਿਟੇ ਤਿਆਨੇ ਦਾ ਜਿਹੜਾ ਸਿੰਘਾਂ ਨੂੰ ਮਰਵਾਉਂਦਾ। ਮੀਣਾ ਹੈ ਮਰਦਾਂ ਨੂੰ ਸੈਣਾ ਲਿਖਿਆ ਦਰਦ ਤਰੰਨਾ, ਰੱਖ ਸ਼ਾਨ ਖਾਲਸੇ ਦੀ ਲਿਖਿਆ ਜਿੰਦ ਕੌਰ ਪਰਵਾਨਾ। ਸਰਦਾਰ ਆਖਰ ਦੀ ਚਿੱਠੀ ਲਿਖਤੀ ਦਰਦ ਨਿਸ਼ਾਨੀ, ਜਾਮਨ ਦਸ਼ਮੇਸ਼ ਗੁਰੂ ਜੋ ਸਰਬੰਸ ਬੰਸ ਦੇ ਦਾਨੀ। ਹੋ ਕਾਰਜ ਗੁਰ ਚਰਨ ਸਿੰਘਾ ਹੋ ਜੇ ਪੂਰਨ ਇੱਕ ਨਿਸ਼ਾਨਾ, ਬਈ ਰੱਖ ਸ਼ਾਨ ਖਾਲਸੇ ਦੀ ਲਿਖਿਆ ਜਿੰਦ ਕੌਰ ਪਰਵਾਨਾ। ਜਦੋਂ ਸਰਦਾਰ ਨੇ ਪੜ੍ਹੀ ਚਿੱਠੀ, ਖੂਨ ਵਾਲੇ ਖਾਣ ਲੱਗ ਗਿਆ, ਚਿਹਰੇ 'ਤੇ ਆਏ ਚਿੱਟੇ ਵਾਲ ਅਤੇ ਕਦੇ ਝੇੜੀਆਂ ਪਈਆਂ, ਇਨਸਾਨ ਨੂੰ ਬੁੱਢਾ ਨਹੀਂ ਦਿਖਾ ਸਕਦੀਆਂ। ਜਿਹੜੇ ਮਰਦਾਂ ਦੇ ਦਿਲ ਦੀ ਸ਼ਕਤੀ ਹੈ, ਜਿਨ੍ਹਾਂ ਦੇ ਵਿੱਚ ਨਾਮ ਜਪਣ ਦੀ ਸ਼ਕਤੀ ਹੈ, ਉਹ ਤਾਂ ਸਦਾ ਲਈ ਅਜਰ ਅਮਰ ਹੈ। ਜਿਹਦੇ ਕੋਲ ਸਵੇਰ ਦਾ ਜਾਗਣਾ ਹੈ ਨਹੀਂ, ਸਿਮਰਨ ਹੈ ਨਹੀਂ, ਭਾਵੇਂ ਤੁਰਿਆ ਫਿਰੇ ਪਰ ਨਹੀਂ, ਇੱਦੋਂ ਉਰੇ ਗੁਜ਼ਾਰਾ ਨਹੀਂ ਹੋ ਸਕਦਾ। ਪੰਜਾਂ ਬਾਣੀਆਂ ਦਾ ਖਾਲਸਾ ਨਿਤਨੇਮੀ ਗੁਰੂ ਦੇ ਰੰਗ ਦੇ ਵਿੱਚ ਰੱਤਿਆ ਹੋਇਆ, ਸਦਾ ਗੁਰੂ ਗ੍ਰੰਥ ਸਾਹਿਬ ਦੀ ਰਜਾ ਦੇ ਵਿੱਚ ਰਹਿਣ ਵਾਲਾ ਸਰਦਾਰ ਸ਼ਾਮ ਸਿੰਘ ਅਟਾਰੀ, ਉਹਨੇ ਬਹਾਦਰਾਂ ਯੋਧਿਆਂ ਨੂੰ ਹੁਕਮ ਘੱਲਤੇ। ਉਹਨੇ ਕਿਹਾ ਖਾਲਸਾ ਜੀ, ਲਾਹੌਰ ਦਰਬਾਰ ਦੀ ਚਿੱਠੀ ਆਈ ਹੈ, ਜਿਹੜੇ ਮਰਦ ਬਹਾਦਰ ਆਪਦਾ ਆਪਣਾ ਆਪ ਕੁਰਬਾਨ ਕਰਨਾ ਚਾਹੁੰਦੇ ਹੈ, ਜਿਨ੍ਹਾਂ ਨੂੰ ਗੁਰਸਿੱਖਾਂ ਨਾਲ ਪਿਆਰ ਹੈ, ਗੁਰਸਿੱਖੀ ਦੀ ਸ਼ਾਨ ਨੂੰ ਬਰਕਰਾਰ ਰੱਖਣਾ ਚਾਹੁੰਦੇ ਹੈ, ਜਲਦੀ ਘਰਾਂ ਤੋਂ ਤਿਆਰੀਆਂ ਕਰਕੇ ਆ ਜਾਓ। ਹੁਣ ਜਦੋਂ ਲਾਹੌਰ ਦਰਬਾਰ ਦੀ ਚਿੱਠੀ ਆ ਗਈ, ਫੌਜ ਇਕੱਠੀ ਹੋ ਗਈ, ਸਰਦਾਰ ਨੇ ਚਿੱਟਾ ਘੋੜਾ ਤਿਆਰ ਕਰਵਾ ਲਿਆ।
गुरु घर के ग्रंथी ने बाक लैके गुरु ग्रंथ साहब का हुक्मनामा उस तो बाद अरदास की है प्रसाद वरत्या। सरदारनी देसा उसका पक्का नाम सी प्रीतम कौर, वो आके सरदार के चरणों खड़ी हो गई। वो कहन लगी खालसा जी जे आग्या होवे तां जंग नूं मैं नाल चलां। खालसा जी तुसी मैनूं कोई जांदी वार दी इक निशानी दे जाणा। जंग दे विच जाता हुंदी है शहादत जां फिर कामयाबी। पती जे भला तेरी कामयाबी होई मैं गुरु कलगीधर पातशाह महाराज तों इक खैर मंगदी हां, तेरी सदा लई जित होवे, खालसा राज दी जित होवे। पर जे तू शहीद भी होया जिथे मैनू सरदार शाम सिंह अटारी की धर्म पत्नी कह के लोग नवाजते हैं ना, उत्थे एक शहीद पति की पत्नी की उपाधि नाल नवाजा करनगे। तू हुण मैनू कोई जांदी वार की निशानी दे जा। एक थों लिखा बई तलवार का म्यान, एक थों लिखा भी तलवार दित्ती उहने सोने के मूठे वाली तलवार कढ़ी। उन्हें कहा देसा आ साम गुरु कलगीधर पातशाह महाराज की सदा लई अजर अमर निशानी। हुण गुरमुखो दे के निशानी, बहादुर योधे जंग दे मैदान नूं जिवें तुरदे है उस वेले दे सीर नूं सरदार हाकम सिंह जी उब्बा, दास गुरचरण सिंह शाजली, जीत सिंह जी गांवी वाला भला वी हे इउं गायन करदे आ बई। हो लैके आसरा पुरख भगवान जी दा, लैके आसरा पुरख अकाल जी दा, पंथ गुरु ग्रंथ नू धौण लगा। हो ओटा तेरिया बंश दे दनिया जी, ओटा तेरिया बंश वे दनिया जी, बाजा बाले नू सीसा नवाहुन लगा। कलगी बाले दा खालसा तेन लाके तेन लाके तेन लाके, वही कलगी बाले दा खालसा तेन लाके, चंडी बार नू बीर में गौन लगा। यथा सिंघां दा फतेह गयार के ते, यथा सिंघां दा फतेह गयार के ते, चला गावे अटारी तो पौन लगा। चोटा लाम दे सिंघ नगारे हते, चोटा लाम दे सिंघ नगारे हते, तौसा बजदा तरता हलाउण लगा। ओ बाजे बाजे दे गरजे दे शेर वांगू, बाजे बाजे दे गरजे दे शेर वांगू, रण भूमि भुजल जा आउण लगा। जिथे मुकदी मजनूआं रंजियां दी उथे शुरू हुंदी दास्तान साडी, साडे लड़दिया लड़दिया सिर लाई गए फिर भी गई ना बदन चो जान साडी, वी रत्ते नाम दे सूर में नूर बरदार, ते नाम दे सूर में नूर बरदा, देख देख के रवि शर्माउण लगा। ओ मारा रहे तरंगा फराटिया नू, मारा रहे तरंगा फराटिया नू, जैसे बरनी दा नहारा गरनाउण लगा। ओ गए मंजिला मार दे पहुंच उथे भी गए, मंजिला मार दे पहुंच उथे अगे देखिए नजर की आन लगा। ओ चेला शहर बराहड़दा राजे कविता जी, चेला शहर बराहड़दा राजे कविता, नारे पुलिस डारिया लाउण लगा। बहादुर योध्या ने मारिया मंजिला, एक कविता का बंद आया सी
चेला शहर बराड़ दा रचे कविता नाले पुलिस उडारियां लाउण लगा। सरदार कुलदीप सिंह ज्ञानी गुरनाम सिंह बराड़ दा चेला है ते अजकल पुलिस की ड्यूटी करता है। बहुत शुक्रगुजार हाँ मैं इस गल का। अंब दे थो अंब बड़ा औखा लगता है, यह सतगुरु की कृपा बिना नहीं लगता। मैं बेनती करता सी भी शेरे पंजाब महाराजा रणजीत सिंह का जरनल सरदार शाम सिंह अपनी फौज कमांड थले लैके जंग मैदान के खेत्र दे विच पहुंचा। अगे देखता की है, दरिया ते पुल लाया सरदार तेजा सिंह गुदार दा। सरदार उहदा नौ लिखा इतिहास च, मैनूं बोलना पैंदा, पर सरदार तां नौ बहादुर योधिआं दा। वह पुल दे उत्ते पहरा दे रहा, उन्हें की आख्या भी जदों शाम सिंह अगे लंघ जू ना उदों मैं दरिया का पुल तोड़ दूँ भी कित वापस ना मुड़ के बग जे। अगे रण खेत्र देखिया, जिहड़ियां तोपां सन उन्हां दे गोले अंग्रेजां दे उपर दी जाके पिछे डिगदे सन। एक पासे दा डलहौजी वर्गे वफादार जरनल, दूजे पासे साढ़े इहो जे तेजा सिंह लाल सिंह गदार वर्गे जरनल पंजाब दे राज दा राखा तां फिर परमात्मा ही है। जदों सिख राज दीआं फौजां भज्जण लगियां ना, इन्हां नूं पहुंचा सरदार शाम सिंह उटारी। उन्हें एक ललकारा दे के कहा, पंजाब दे बहादुरो ओ भज के कित्थे चलिओ, फतेह दे दरवाजे बंद हो चुके ने। खालसा ओए हुण तां शहादत दा बाटा ही छकणा है, हुण शहादत दे जाम पीवांगे मैदाने जंग च खड़ के, गुरु कलगीधर पातशाह दी शान नूं करांगे उच्ची। भज के ना जाओ, आओ मैदान च। बस फिर तोपां दे मूहरे गोलियां दे मूहरे तो तेगा किन्ना चिर ठहर सकदी है। साडियां जिहड़ियां तोपां सन उहनां च सरदार लाल सिंह ते तेजा सिंह दी गदारी दा सदका बरूद दे थावें सरों रंग के आउण लग गई। तोपां चलण तों बंद हो गईआं। अंग्रेजां ने कुछ गभरूआं नूं मारता, कुछ तित्तर बित्तर हो गए। सत गोलियां सामने चलियां, इतिहास की लड़ी है सांझी, इतिहास गवाया। सरदार शाम सिंह दे इक गोली छाती च लगी ते इक मत्थे च लगी। घोड़ा भी मैदाने जंग दे विच शहीद हो गया ते आप भी शहादत दा जाम पी गया। अंग्रेजां ने सरदार शाम सिंह बहादुरी दी बहादुरी बारे खास करके उन्हां नूं पता सी, उन्हां ने एक हुक्मनामा जारी दिता। वो कहते, खालसा जी सरदार दी लाश नूं मैदाने जंग चों चक के तुसीं बड़े अदब सहित सत्कार सकदे हो, सत्कार के संस्कार करो। इहदा हुण लिजाई गई अटारी पिंड, सरदार शाम सिंह दी लाश संस्कारी गई। सरदार कान सिंह ने अरदास कीती। अगे की होया, अंग्रेजां दा बोलबाला सही हो गया, अंग्रेज जो चाहुंदे सी ओह हो गया। एक दिन ऐसा आया, अंग्रेजां ने बहादुरी वजों सरदार तेजा सिंह नूं राज देना चाहिया। उन्हां ने, क्योंकि शेरे पंजाब दा छोटा बेटा राज सी, बाकी तां वजीर बन के राज करते सन, उन्होंने बुलाया भी दलीप सिंह आ के तेजा सिंह नूं हत्थी राज तिलक देवे। महाराणी जिंद कौर ने उन्हूं जाण नहीं दिता। यह घटना महाराणी जिंद कौर ते एक मारू हथियार बना के वरती गई। यह रस्म एक वजीर तो एक ब्राह्मण तो अदा कराई गई। अगे की होया, महाराणी जिंद कौर चाहती सी वही बेखौफ राज सरदारां दी नज़र दे विच कीता जावे, अंग्रेजां नूं बाहर कढ़िया जावे। पर लाल सिंह तेजा सिंह जिहड़े अंग्रेजां दे पिट्ठू बने सन, वह कहिंदे सी वी अंग्रेजां दी नज़र दे विच असीं वजीर बन के राज करदे रहिए, कोई वाह नहीं चलती, जदों किस्मत रुस जे उदों कोई वाह नहीं चलती। एक दिन शेरे पंजाब दा छोटा बेटा सरदार दलीप सिंह, उन्हूं अंग्रेज शिकार दे बहाने महाराणी जिंदा कोलों लै गया। तां जदों शाम होई वह घोड़ा वापस मोड़न लग्या, सरदार गुलाब सिंह कहिंदा भी तू साडा नक्क बढ़ाउणा वापस मुड़ के। वह मासूम सी, जाण ना सकिया राजनीति नूं, छाला मार बाग लाहौर दे विच उहनूं रात नूं लै गए। उत्थे पूरा खाण पान दा प्रबंध सी, लेकिन दलीप सिंह ने खाना नहीं खाधा।
ਉਹਨੂੰ ਇੱਥੋਂ ਮੁੜ ਕੇ ਮਾਂ ਨੂੰ ਮਿਲਣ ਨਹੀਂ ਦਿੱਤਾ। ਮਹਾਰਾਣੀ ਜਿੰਦ ਕੌਰ ਪੁੱਤਰ ਦੀ ਯਾਦ ਨੂੰ ਤਰਸਣ ਲੱਗ ਪਈ। ਗੁਰਮਖੋ ਭਰੋਵਾਲ ਦੇ ਮੈਦਾਨ ਦੇ ਵਿੱਚ ਬਹਿ ਕੇ ਇੱਕ ਖਾਲਸਾ ਦਰਬਾਰ ਨੇ ਮੀਟਿੰਗ ਕੀਤੀ। ਭਰੋਵਾਲ ਦੇ ਐਤਨਾਮੇ ਦੇ ਵਿੱਚ 16 ਸ਼ਰਤਾਂ ਰੱਖੀਆਂ ਗਈਆਂ। ਉਹਦੇ 'ਚ ਰੱਖਿਆ ਗਿਆ ਵੀ ਮਹਾਰਾਣੀ ਨੂੰ 1.5 ਲੱਖ ਰੁਪਈਆ ਪੈਨਸ਼ਨ ਸਾਲਾਨਾ ਦਿੱਤੀ ਜਾਊਗੀ, ਪਰ ਮਹਾਰਾਣੀ ਨੂੰ ਰਾਜ ਦੇ ਕੰਮਾਂ ਦੇ ਵਿੱਚ ਬੋਲਣ ਦਾ ਕੋਈ ਦਾਖਲ ਅੰਦਾਜ਼ੀ ਕਰਨ ਦਾ ਅਧਿਕਾਰ ਨਹੀਂ ਹੋਵੇਗਾ। ਉਹਦੀਆਂ ਐਤਨਾਮੇ ਦੀਆਂ ਸ਼ਰਤਾਂ ਲਿਖੀਆਂ ਹੋਈਆਂ। ਇੱਕ ਮਹਾਰਾਣੀ ਦਾ ਨਾਤੇਦਾਰੀ 'ਚੋਂ ਭਰਾ ਲੱਗਦਾ ਸੀ ਸਰਦਾਰ ਹੀਰਾ ਸਿੰਘ, ਉਹਨੇ ਇਹ ਖਬਰ ਸੁਣ ਲਈ। ਹੁਣ ਮਹਾਰਾਣੀ ਪੁੱਤ ਦੇ ਵਿਛੋੜੇ 'ਚ ਉਦਾਸ ਬੈਠੀ ਹੈ। ਉਹ ਮਹਿਲ ਦੇ ਵਿੱਚ ਮਜਬੂਰ ਹੋਈ, ਪਰਮਾਤਮਾ ਦੇ ਸਿਮਰ ਦੇ ਵਿੱਚ ਬੈਠੀ ਆ ਵੀ ਮੇਰੇ ਦਾਤਾ, ਅੱਜ 3ਜਾ ਰੋਜ਼ ਹੋ ਗਿਆ ਮੇਰੇ ਪੁੱਤਰ ਨੂੰ, ਉਹ ਮੇਰੀਆਂ ਅੱਖੀਆਂ ਦਾ ਤਾਰਾ ਮੇਰੇ ਨੇਤਰਾਂ ਤੋਂ ਦੂਰ ਕਿਉਂ ਕੀਤਾ ਗਿਆ। ਹੁਣ ਇੰਨੇ ਨੂੰ ਸਰਦਾਰ ਹੀਰਾ ਸਿੰਘ ਆ ਕੇ ਭੈਣ ਨੂੰ ਮਿਲਣ ਵਾਸਤੇ ਦੋ ਗੱਲਾਂ ਕਰਦਾ। ਭੈਣ ਕਹਿੰਦੀ ਵੀ ਵੀਰ, ਮੈਨੂੰ ਤਾਂ ਦੁਖਿਆਰੀ ਨੂੰ ਕੋਈ ਮਿਲਣ ਵੀ ਨਹੀਂ ਆਉਂਦਾ। ਉਹ ਵੀਰਾ ਧੰਨਵਾਦ ਤੇਰਾ ਇੱਥੇ ਆਉਣ ਦਾ, ਭਰਾਵਾ ਕੋਈ ਚੰਗੀ ਖਬਰ ਲਿਆਇਆ ਤਾਂ ਦੱਸ। ਹੁਣ ਜਿਹੜੇ ਵਿਕੇ ਸਿੱਖ ਸਨ, ਜਿਹੜੇ ਬਕਾਊ ਸਨ, ਉਹਨਾਂ ਦੇ ਦਿਲ ਦੀ ਅਤੇ ਜ਼ਬਾਨ ਦੀ ਗੱਲ ਕੁਛ ਹੋਰ ਹੁੰਦੀ ਆ, ਅੰਦਰ ਕੁਛ ਹੋਰ ਹੁੰਦਾ ਅਤੇ ਬੋਲਦੇ ਕੁਛ ਹੋਰ ਹੁੰਦੇ ਆ। ਉਹ ਆ ਕੇ ਕਹਿੰਦਾ ਭੈਣ, ਜਿਹੜੇ ਪੁੱਤਰ ਮਿਲਾਪ ਦੀਆਂ ਤੂੰ ਗੱਲਾਂ ਕਰਦੀਆਂ, ਤੈਨੂੰ ਮੁੜ ਕੇ ਸਾਰੀ ਉਮਰ ਹੁਣ ਉਹ ਮਿਲ ਨਹੀਂ ਸਕਦਾ। ਹੁਣ ਹੋ ਸਕਦਾ ਤੈਨੂੰ ਵੀ ਇੱਥੋਂ ਜਾਣਾ ਪੈ ਜੇ। ਹੁਣ ਦਰਦਾਂ ਦਾ ਭਰਿਆ ਹੋਇਆ ਸੁਨੇਹਾ ਮਹਾਰਾਣੀ ਦੇ ਕੋਲੇ ਬੈਠ ਕੇ ਸਰਦਾਰ ਹੀਰਾ ਸਿੰਘ ਆਪਦੇ ਭੈਣ ਨੂੰ ਕੋਲੇ ਬੈਠ ਕੇ ਦੋ ਗੱਲਾਂ ਹੈ, ਇਉਂ ਸਮਝੋ। ਹੋ ਆ ਕੇ ਮਹਾਰਾਣੀ ਦੇ ਕੋਲੇ ਵੀਰ ਪਿਆਰਾ ਬਿੰਦਾ, ਗੱਲ ਦੱਸਣ ਯੋਗ ਨਹੀਂ ਜੋ ਮੈਂ ਤੈਨੂੰ ਦੱਸਣੀ ਚਾਹੁੰਦਾ। ਹੋਣਾ ਤਾਂ ਉਹੀ ਹੈ ਜਿਹੜਾ ਉਹ ਮਾਲਕ ਨੂੰ ਪਾਵੇ, ਹਾਰੀ ਤਕਦੀਰ ਕੁੜੇ ਭੈਣ ਨੂੰ ਵੀਰ ਖੜਾ ਸਮਝਾਵੇ। ਦਰਬਾਰ ਖਾਲਸੇ ਨੇ, ਦਰਬਾਰ ਖਾਲਸੇ ਨੇ ਹੈ ਇੱਕ ਅਕੀਮਤਾ ਪਕਾਇਆ, ਸੰਗਤ ਵਿੱਚ ਖੜ ਕੇ ਤੇ ਪਹਿਲਾਂ ਸਭ ਨੂੰ ਆਖ ਸੁਣਾਇਆ। ਪਰਵਾਨਾ ਲਿਖ ਕੇ ਤੇ ਉੱਪਰ ਸਭ ਤੋਂ ਸਹੀ ਪਵਾਵੇ, ਹਾਰੀ ਤਕਦੀਰ ਕੁੜੇ ਭੈਣ ਨੂੰ ਵੀਰ ਖੜਾ ਸਮਝਾਵੇ। ਰਾਜ ਤਾਜ ਸਾਰਾ ਹੀਰੇ ਗੱਦੀ ਮਹਿਲ ਖਜਾਨੇ, ਹੁਣ ਤੇਰੀ ਮੇਰ ਨਹੀਂ ਭੈਣ ਜੀ ਹੋ ਗਏ ਸਰਬ ਬਗਾਨੇ। ਤਾਜ ਹੀਰਿਆਂ ਦਾ ਕੋਹੇ ਨੂਰ ਵਿੱਚ ਲਿਖਵਾਵੇ, ਹਾਰੀ ਤਕਦੀਰ ਕੁੜੇ ਭੈਣ ਨੂੰ ਵੀਰ ਖੜਾ ਸਮਝਾਵੇ। ਕਾਤੇ ਲਾਲ ਸਿਓ ਦੋਸ਼ੀ ਇਹ ਸਾਰੇ ਤੋਂ ਜਾਵੇ, ਇਹਨਾਂ ਨੇ ਸਹੀ ਕਰੇ ਕੀਤੇ ਜੋ ਜਲਮ ਸੇ ਪਾ ਦੇ। ਇਹਨਾਂ ਦੀ ਕਰਨੀ ਤੇ ਹਰ ਕੋਈ ਆ ਕੇ ਫੁੱਲ ਚੜਾਵੇ, ਹਾਰੀ ਤਕਦੀਰ ਕੁੜੇ ਭੈਣ ਨੂੰ ਵੀਰ ਖੜਾ ਸਮਝਾਵੇ। ਹੁਣ ਪੁੱਤ ਪਿਆਰਾ ਜੋ, ਹੁਣ ਪੁੱਤ ਪਿਆਰਾ ਜੋ ਭੈਣ ਜੀ ਉਹਨੇ ਮੁੜ ਕੇ ਆਵੇ, ਆ ਤੈਨੂੰ ਮਿਲਣਾ ਨੀ ਜਿਸ ਦੀ ਮੁੜ ਮੁੜ ਯਾਦ ਸਤਾਵੇ। ਦਿਲ ਦਰਦ ਵਿਛੋੜੇ ਦਾ ਰਾਣੀ ਕੂੰਜ ਵਾਂਗ ਕਰ ਲਾਵੇ, ਹਾਰੀ ਤਕਦੀਰ ਕੁੜੇ ਭੈਣ ਨੂੰ ਵੀਰ ਖੜਾ ਸਮਝਾਵੇ। ਮਾਲਕ ਦੀ ਮਰਜ਼ੀ ਤੈਨੂੰ ਕਿਹੜੀ ਤਰਫ ਲਿਜਾਣਾ, ਹੁਣ ਖਬਰ ਨਹੀਂ ਕੋਈ ਅੱਗੇ ਕੀ ਵਰਤੂਗਾ ਭਾਣ। ਮੇਰਾ ਅੰਦਾਜ਼ਾ ਹੈ ਇੱਥੇ ਤੂੰ ਮੁੜ ਕੇ ਨਾ ਆਵੇ, ਹਾਰੀ ਤਕਦੀਰ ਕੁੜੇ ਭੈਣ ਨੂੰ ਵੀਰ ਖੜਾ ਸਮਝਾਵੇ। ਜਦੋਂ ਵੀਰ ਪਿਆਰੇ ਤੋਂ ਭੈਣ ਨੇ ਸੁਣ ਲਈ ਸਰਬ ਕਹਾਣੀ, ਰਾਣੀ ਦੁਖਿਆਰੀ ਦੇ ਬਹਿੰਦਾ ਸੀਨੇ ਚੋਪੜ।
ਨੀ ਜਿਓ ਮੋਤੀ ਸਰਵਰ ਦੇ ਐਸੇ ਨੈਣੋ ਨੀਰ ਬਹਾਵੇ ਹਾਰੀ ਤਕਦੀਰ ਕੁੜੇ ਭੈਣ ਨੂੰ ਵੀਰ ਖੜਾ ਸਮਝਾਵੇ ਰਾਣੀ ਸਭ ਸਮਝ ਗਈ ਮਿਲਣਾ ਹੋਏ ਪੁੱਤਰ ਨੀ ਤੇਰਾ ਭਗਤਾਂ ਦੀ ਮਾਰੀ ਨੂੰ ਦਿਸਦਾ ਚਾਰ ਤਰਫ ਅੰਧੇਰਾ ਸੋ ਗੁਰੂ ਨਾਨਕ ਜੀ ਅੱਗੇ ਕਿਹੜੇ ਰਾਹ ਤੁਰ ਜਾਵੇ ਹਾਰੀ ਤਕਦੀਰ ਕੁੜੇ ਭੈਣ ਨੂੰ ਵੀਰ ਖੜਾ ਸਮਝਾਵੇ ਉਹ ਕਹਿੰਦਾ ਭੈਣ ਜੀ ਸੋਲਾਂ ਸ਼ਰਤਾਂ ਰੱਖੀਆਂ ਨੇ ਅੰਗਰੇਜ਼ਾਂ ਨੇ ਉਹ ਕਹਿੰਦੀ ਵੀ ਵੀਰ ਉੱਥੇ ਕੌਣ ਕੌਣ ਸਨ ਉਹ ਕਹਿੰਦਾ ਭੈਣ ਜੀ ਅੰਗਰੇਜ਼ਾਂ ਨੇ ਇੱਕ ਸੰਸਥਾ ਬਣਾਈ ਆ ਰੈਜੀਡੈਂਟ ਉਹਦੇ ਵਿੱਚ ਲਿਖਿਆ ਬਈ ਰੈਜੀਡੈਂਟ ਨੂੰ ਪੂਰੇ ਦਾ ਪੂਰਾ ਅਧਿਕਾਰ ਹੈ ਰਾਜ ਦਾ ਰਾਣੀ ਜਿੰਦਾ ਰਾਜ ਤੋਂ ਵੱਖ ਕਰਤੀ ਉਹ ਭੈਣ ਹੁਣ ਤੈਨੂੰ ਤੇਰਾ ਪੁੱਤਰ ਨਹੀਂ ਮਿਲਣਾ ਰਾਣੀ ਜਿੰਦਾ ਵਾਸਤੇ ਅਸਹਿ ਸੱਟ ਸੀ ਵੀ ਪੁੱਤ ਨਹੀਂ ਮਿਲਣਾ ਇਹ ਸ਼ਬਦ ਉਹ ਸੁਣ ਕੇ ਸਿਥਲ ਹੋ ਕੇ ਜ਼ਮੀਨ 'ਤੇ ਡਿੱਗ ਪਈ ਜਦੋਂ ਜ਼ਮੀਨ 'ਤੇ ਡਿੱਗੀ ਇੱਕ ਕੁਦਰਤ ਰਾਣੀ ਨੇ ਆਵਾਜ਼ ਮਾਰੀ ਆਖਿਆ ਜਿੰਦਾ ਜਿੰਦਾ ਪੈਣ ਦਾ ਵਕਤ ਨਹੀਂ ਉੱਠ ਕੇ ਬੈਠੀ ਹੋ ਚਾਰ ਸਵੇਰਾ ਦੇਖਿਆ ਨੇਤਰ ਖੋਲ੍ਹ ਕੇ ਲੇਕਿਨ ਨਜ਼ਰ ਨਾ ਕੁਛ ਆਇਆ ਜਦੋਂ ਨਜ਼ਰਾਂ 'ਚ ਕੁਛ ਨਾ ਆਇਆ ਰਾਣੀ ਜਿੰਦਾ ਨੇਤਰ ਬੰਦ ਕਰਕੇ ਭਗਵਾਨ ਦਾ ਭਜਨ ਕਰਨਾ ਫਿਰ ਸ਼ੁਰੂ ਕਰਤਾ ਕੁਦਰਤ ਰਾਣੀ ਨੇ ਦੂਸਰੀ ਆਵਾਜ਼ ਮਾਰੀ ਜਿੰਦਾ ਹੁਣ ਬੈਠਣਾ ਲਾਹੌਰ ਸ਼ਹਿਰ ਦੇ ਦਰਸ਼ਨ ਕਰ ਲੈ ਰਾਣੀ ਜਿੰਦਾ ਨੇ ਦੇਖਿਆ ਵੀ ਹੋ ਸਕਦਾ ਮਹਾਰਾਜੇ ਦੀ ਆਵਾਜ਼ ਹੋਵੇ ਉਹਨੇ ਨਜ਼ਰਾਂ ਫੇਰ ਪਾਈਆਂ ਪਰ ਨਜ਼ਰ 'ਚ ਫੇਰ ਵੀ ਕੁਛ ਨਾ ਆਇਆ ਜਦੋਂ ਤੀਸਰੀ ਵਾਰ ਭਗਵਾਨ ਦਾ ਸਿਮਰਨ ਕਰਨ ਲੱਗੀ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕਹਿਣ ਲੱਗੀ ਵੀ ਇਹ ਦਾਤਾ ਇਹ ਮੇਰੇ ਮਾਲਕ ਤੇਰਾ ਕੀ ਖੇਲ ਰਚਿਆ ਜਿੰਦਾ ਨੂੰ ਤੀਸਰੀ ਆਵਾਜ਼ ਫੇਰ ਆਈ ਜਿੰਦਾ ਹੁਣ ਮਹਿਲ ਦੇ ਉੱਤੇ ਚੜ੍ਹ ਕੇ ਲਾਹੌਰ ਸ਼ਹਿਰ ਦੇ ਆਖਰੀ ਦਰਸ਼ਨ ਕਰ ਲੈ ਤੈਨੂੰ ਮੁੜ ਕੇ ਨਹੀਂ ਹੋਣੇ ਗੁਰਮੁਖੋ ਮਹਾਰਾਣੀ ਅਜੇ ਵਿਚਾਰਾਂ ਹੀ ਕਰਦੀ ਹੈ ਇੰਨੇ ਨੂੰ ਪਾਲ ਕੀ ਮਹਿਲਾਂ ਦੇ ਡਿਉਢੀ ਦੇ ਮੂਹਰੇ ਆਖੜੀ ਉਹਦੇ ਨਾਲ ਛੇ ਸਿਪਾਹੀ ਆ ਸੱਤਵਾਂ ਉਹਨਾਂ ਦਾ ਕਮਾਂਡਰ ਉਹ ਕਹਿਣ ਲੱਗਿਆ ਮਹਾਰਾਣੀ ਜੀ ਤੁਸੀਂ ਪਾਲਕੀ 'ਚ ਬੈਠੋ ਸਾਨੂੰ ਹੁਕਮ ਹੈ ਉਹ ਕਹਿੰਦੀ ਵੀ ਸਿਪਾਹੀਓ ਹੁਕਮ ਕਿਹਦਾ ਮਹਾਰਾਣੀ ਜੀ ਖਾਲਸਾ ਦਰਬਾਰ ਦਾ ਅਤੇ ਰੈਜੀਡੈਂਟ ਦਾ ਸਿਪਾਹੀਓ ਮੈਨੂੰ ਕਿੱਥੇ ਲੈ ਕੇ ਚੱਲੋਗੇ ਉਹ ਕਹਿੰਦੇ ਜੀ ਸਾਨੂੰ ਪਤਾ ਨਹੀਂ ਲੇਕਿਨ ਜੇ ਪਤਾ ਵੀ ਹੈ ਤਾਂ ਦੱਸਣ ਦੀ ਇਜਾਜ਼ਤ ਨਹੀਂ ਅੱਛਾ ਸਿਪਾਹੀਓ ਤੁਹਾਡੀ ਮਰਜ਼ੀ ਹੁਣ ਲੈ ਕੇ ਭਗਵਾਨ ਦਾ ਨਾਂ ਮਹਾਰਾਣੀ ਜਿੰਦ ਕੌਰ ਗੁਰਮੁਖੋ ਮੁਲਕਾਂ ਦੀ ਮਾਲਕਾਂ ਮਹਾਰਾਣੀ ਨੂੰ ਬੱਗੀ ਦੇ ਵਿੱਚ ਬਿਠਾ ਲਿਆ ਪਾਲਕੀ ਦੇ ਵਿੱਚ ਬਿਠਾ ਲਿਆ ਭਗਵਾਨ ਦੀ ਰਜ਼ਾ ਦੇ ਅੰਦਰ ਹਰ ਇੱਕ ਨੂੰ ਰਹਿਣਾ ਪੈਂਦਾ ਜੋ ਮਸਤਕ ਦੀ ਲੇਖ ਹੈ ਉਹ ਕਦੇ ਮਿਟ ਨਹੀਂ ਸਕਦੀ ਡੇਢ ਲੱਖ ਮੁਰੱਬਾ ਮੀਲ ਦੀ ਰਾਣੀ ਅੱਜ ਨਥਾਵੀ ਹੋ ਕੇ ਜਿਹਦੇ ਹਿੱਸੇ 'ਚ ਅੱਜ ਇੱਕ ਇੰਚੀ ਵੀ ਜਗ੍ਹਾ ਨਹੀਂ ਇੱਕ ਕੈਦਣ ਬਣਾ ਕੇ ਗੱਡੀ ਦੇ ਵਿੱਚ ਬਿਠਾ ਕੇ ਜਿੱਥੇ ਮਹਾਰਾਣੀ ਦੇ ਉੱਤੇ 15-15 ਗੋਲੀਆਂ ਸਨ ਉੱਥੇ 7 ਗੋਲੀਆਂ ਅਤੇ ਮਹਾਰਾਣੀ ਜਿੰਦਾਂ ਪਾਲਕੀ 'ਚ ਲਿਜਾ ਕੇ ਸੇਖੂਪੁਰੇ ਦੀ ਜੇਲ੍ਹ ਦੇ ਵਿੱਚ ਨਜ਼ਰ ਬੰਦ ਕਰਤੀ ਕਵਿਤਾ ਆਵੇਗੀ ਬਈ ਮਹਾਰਾਣੀ ਦੀਆਂ ਪਿਆਰੀਆਂ ਗੋਲੀਆਂ ਅਤੇ ਮਹਾਰਾਣੀ ਨੂੰ ਜਿਵੇਂ ਸੇਖੂਪੁਰੇ ਦੀ ਜੇਲ੍ਹ ਦੇ ਵਿੱਚ ਬੰਦ ਕੀਤਾ ਉਸ ਵੇਲੇ ਦੀ ਸੀਨ ਨੂੰ ਮੇਰੇ ਸਾਥੀ ਹੈ ਇਉਂ ਗਾਇਨ ਕਰ ਦਿਆ ਹੋ ਜਿਸ ਵੇਲੇ ਹੋ ਗਈ ਪਾਲਕੀ ਰਬਾਨ ਜੀ ਚਾਰੇ ਪਾਸੇ ਹੋਣ ਲੱਗੀ ਸੁਨਸਾਨ ਜੀ ਸੋਚਦੇ ਨੇ ਸਾਰੇ ਬੈਠਾ ਕੇ ਕਹਾਣੀ ਨੂੰ ਜੇਲ ਵਿੱਚ ਬੰਦ ਕੀਤਾ ਮਹਾਰਾਣੀ ਨੂੰ ਰਾਣੀ ਉੱਤੇ ਕਈ
ਕਟੀਆਂ ਜੁੰਮੇ ਬਾਰੀਆਂ ਸੰਭਾਤੀਆਂ ਆਹੋ ਬਾਰੋ ਬਾਰੀ ਪੁੱਛੇ ਰਹੀਆਂ ਜਲ ਪਾਣੀ ਨੂੰ ਜੇਲ ਵਿੱਚ ਬੰਦ ਕੀਤਾ ਮਹਾਰਾਣੀ ਨੂੰ ਫਿਰ ਫਰਜੀ ਲਗਾਤੀ ਪੈਨਸ਼ਨ ਵਿਚਾਰੀ ਦੀ ਕੌਣ ਢੇਰ ਸੋਹਣੇ ਘਰ ਮਾਂ ਦੀ ਮਾਰੀ ਦੀ ਆਹੋ ਕੌਣ ਸੁਲ ਜਾਵੇ ਉਲ ਜੀਵਤਾਣੀ ਨੂੰ ਜੇਲ ਵਿੱਚ ਬੰਦ ਕੀਤਾ ਮਹਾਰਾਣੀ ਨੂੰ ਹੋ ਜੇਲ ਪਰ ਬੰਦ ਕਾ ਤਮਾਮ ਜੇਲ ਦੇ ਬਾਕੀ ਦੇ ਕਰਮਚਾਰੀ ਆਮ ਜੇਲ ਦੇ ਕਹਿੰਦੇ ਸੀ ਨਿਰਦੋਸ਼ ਲਿਆਂਦਾ ਅਣ ਜਾਣੀ ਨੂੰ ਜੇਲ ਵਿੱਚ ਬੰਦ ਕੀਤਾ ਮਹਾਰਾਣੀ ਨੂੰ ਚੱਕਰ ਚੋ ਜੀ ਨੇ ਕੱਢਤਾ ਸਮਾਜ ਨੂੰ ਬਾਲ ਲੋਕ ਬੈਠੇ ਰੋਂਦੇ ਸਿੱਖ ਰਾਜ ਨੂੰ ਪੂਰ ਸਿੱਖ ਪਾੜੇ ਦੇ ਸੀ ਗੁਰਬਾਣੀ ਨੂੰ ਜੇਲ ਵਿੱਚ ਬੰਦ ਕੀਤਾ ਮਹਾਰਾਣੀ ਨੂੰ ਦਰਸ਼ਨ ਪਾਉਣ ਆਉਂਦੀਆਂ ਸੁਹਾਗਣ ਰਾਣੀ ਤਾਈ ਵੇਖ ਰੋਂਦੀਆਂ ਬਰਾਗਣ ਆਇਆ ਨਾ ਤਰਸ ਯਾਰ ਮਾਂ ਦੀ ਟਾਣੀ ਨੂੰ ਜੇਲ ਵਿੱਚ ਬੰਦ ਕੀਤਾ ਮਹਾਰਾਣੀ ਨੂੰ ਹੋ ਲਈ ਆਉਂਦੇ ਲੋਕ ਲਈ ਆਉਂਦੇ ਲੋਕ ਭਾਵਨ ਸੁਗਾਤ ਨੂੰ ਬੱਚਾ ਬੱਚੀ ਆਉਣ ਲੱਗੇ ਮੁਲਾਕਾਤ ਨੂੰ ਲਿਆਂਦੇ ਸੀ ਅੰਜੀਰ ਅੰਬ ਨਾਰਦਾਣੀ ਨੂੰ ਜੇਲ ਵਿੱਚ ਬੰਦ ਕੀਤਾ ਮਹਾਰਾਣੀ ਨੂੰ ਹੋ ਚਰਨ ਸਿੰਘ ਆਵੇ ਫੇਰਾ ਚਰਨ ਸਿੰਘ